ਹੈਲੋ एवरीवन गुड मॉर्निंग सब ਨੂੰ। ਅੱਜ ਮੈਂ ਚੱਲਣੀ ਆ ਆਪਦੇ ਵਲੰਟੀਅਰ ਕੰਮ ਦੇ ਲਈ ਤੇ ਮੀਂਹ ਬਹੁਤ ਜ਼ਿਆਦਾ ਪੈ ਰਿਹਾ ਹੈਗਾ ਇਸ ਟਾਈਮ। ਚਲੋ ਦੇਖਦੇ ਹਾਂ ਅੱਜ ਕੀ ਬਣਦਾ। 4 ਘੰਟੇ ਉੱਥੇ ਲੱਗ ਆਉਣਾ, ਫਿਰ ਅੱਗੇ ਜਿਮ ਜਾਣਾ, ਫਿਰ ਪਤਾ ਨਹੀਂ ਕਿੱਥੇ ਜਾਣਾ। ਅੱਜ ਦਾ ਹੀ ਪਲਾਨ ਆ। ਤੇ ਸਾਰਾ ਮੀਂਹ ਕਿੰਨਾ ਜ਼ਿਆਦਾ ਪੈ ਰਿਹਾ ਹੈਗਾ ਇਸ ਟਾਈਮ ਕਿ ਸਾਨੂੰ ਇੰਨਾ ਕੁ ਮੀਂਹ ਵੀ ਥੋੜਾ ਜ਼ਿਆਦਾ ਹੀ ਲੱਗਦਾ ਹੁੰਦਾ। ਇੰਡੀਆ 'ਚ ਆਪਾਂ ਕਹਿੰਦੇ ਵਧੀਆ ਪੈ ਗਿਆ, ਇੱਧਰ ਔਖਾ ਹੋਣ ਲੱਗ ਜਾਂਦਾ ਇੰਨਾ ਕੁ ਜ਼ਿਆਦਾ ਮੀਂਹ ਪੈਣ ਕਰਕੇ। ਤੇ ਜਾਣਾ ਵੀ ਵੈਨਕੂਵਰ ਆ। ਹੁਣ ਮੈਂ ਇਹਦੇ ਕੰਮ ਨੂੰ ਤੁਰੀ ਜਾ ਰਹੀ ਹਾਂ। ਆਲਮੋਸਟ ਬਸ ਮੈਂ ਪਹੁੰਚਣ ਵਾਲੀ ਹਾਂ। ਤੇ ਹਵਾ ਬਹੁਤ ਜ਼ਿਆਦਾ ਚੱਲ ਰਹੀ ਆ, ਹੱਦੋਂ ਵੱਧ। ਵਿੰਡ ਵਾਰਨਿੰਗ ਆਲਰੇਡੀ ਆ ਚੁੱਕੀ ਹੈ। ਮੈਂ ਹੁਣੀ ਹਲੇ ਕੰਮ ਤੋਂ ਫ੍ਰੀ ਹੋ ਕੇ ਆਈ ਹਾਂ ਤੇ ਥੋੜਾ ਜਿਹਾ ਟਾਈਮ ਜ਼ਿਆਦਾ ਲੱਗ ਗਿਆ। ਘਰ ਨੂੰ ਜਾ ਰਹੇ ਹਾਂ, ਫਿਰ ਜਿਮ ਜਾਣਾ, ਥ੍ਰੈਡਿੰਗ ਕਰਾ ਕੇ ਆਉਣੀ ਆ। ਉਹ ਜ਼ਿਆਦਾ ਜ਼ਰੂਰੀ ਆ ਤੇ ਮੇਰੀ ਗੱਡੀ ਮੇਰੇ ਲਈ ਵੇਟ ਕਰ ਰਹੀ ਆ। ਪਹਿਲਾਂ ਸਵੇਰੇ ਇੰਨਾ ਕੁਝ ਜ਼ਿਆਦਾ ਮੀਂਹ ਪੈ ਰਿਹਾ ਸੀਗਾ, ਹੁਣ ਦੇਖ ਲਓ ਧੁੱਪ ਨਿਕਲੀ ਪਈ ਆ, ਬੱਦਲ ਸਟਿਲ ਹੈਗਾ ਸਵੇਰੇ, ਪਰ ਬੱਸ ਕਰਾਈ ਪਈ ਸੀਗੀ ਮੀਂਹ ਨੇ। ਇੰਨਾ ਕੁਝ ਜ਼ਿਆਦਾ ਮੀਂਹ ਸੀਗਾ, ਹੱਦ ਕਰਦਾ ਰੱਬ। ਘਰ ਦੇ ਵਿੱਚ ਪਹੁੰਚ ਚੁੱਕੇ ਹਾਂ ਤੇ ਮੇਰੇ ਚੌਲ ਬਣ ਗਏ ਤੇ ਹੁਣ ਚੌਲ ਖਾ ਕੇ ਜਿਮ ਜਾਣਾ, ਕਿਉਂਕਿ ਸਵੇਰੇ ਕੁਛ ਖਾਧਾ ਨਹੀਂ ਸੀਗਾ ਤਾਂ ਕਰਕੇ। ਤੇ ਖਾਣਾ ਜ਼ਰੂਰੀ ਹੈ ਕਰਨਾ। ਖਾਣਾ ਛਕਣ ਤੋਂ ਬਾਅਦ ਵਿੱਚ ਹੁਣ ਚੱਲਦੇ ਹਾਂ ਜਿਮ ਨੂੰ ਤੇ ਨਾਲ ਲੈ ਲਈ ਸਟਿਕ, ਬਿਕਾਜ਼ ਹੁਣ ਇੱਦਾਂ ਸੀਗਾ ਵੀ ਬਣਾਵਾਂਗੇ। ਹੁਣ ਗੱਡੀ ਦੇ ਵਿੱਚ ਬਣਾਈ ਨਹੀਂ ਜਾਂਦੀ ਚੰਗੀ ਤਰ੍ਹਾਂ ਅਤੇ ਇੰਨਾ ਵਧੀਆ ਬਣ ਜਾਂਦੀ ਆ। ਜਿਮ ਦੇ ਅੰਦਰ ਤਾਂ ਮੈਂ ਲੈ ਕੇ ਨਹੀਂ ਜਾਣੀ, ਬਿਕਾਜ਼ ਮੈਂ ਕਦੇ ਪੋਸਟ ਵੀ ਨਹੀਂ ਪਾਈ ਵੀ ਮੈਂ ਜਿਮ ਜਾਂਦੀ ਹਾਂ। ਬਿਕਾਜ਼ ਹੁਣ ਫਿੱਟ ਹੋ ਕੇ ਆਉਣ ਦਾ ਹੀ ਫਾਇਦਾ ਨਾ, ਵੀ ਰਿਜ਼ਲਟ ਆ ਗਿਆ ਜਾਂ ਇਹ ਉਹ। ਕਈ ਵਾਰ ਫਿਰ ਨਜ਼ਰਾਂ ਲੱਗ ਜਾਂਦੀਆਂ ਹੁੰਦੀਆਂ ਨੇ, ਨਜ਼ਰਾਂ ਤੋਂ ਵੀ ਬਚਾਉਣਾ ਹੁੰਦਾ। ਅਤੇ ਜਿਮ ਜਾਣਾ ਜ਼ਰੂਰੀ ਹੈ, ਜਿਮ ਵੀ ਜਾਣਾ ਚਾਹੀਦਾ। ਹੈਲੋ ਗਾਈਜ਼, ਹੁਣੀ ਆਪਾਂ ਜਿਮ ਦੇ ਵਿੱਚੋਂ ਆਏ ਹਾਂ ਅਤੇ ਹੁਣ ਚੱਲੇ ਹਾਂ ਘਰ ਨੂੰ। ਇਹ ਜਿਮ ਹੈਗੀ ਆ ਮੋਲ ਦੇ ਵਿੱਚ, ਸਰੀ ਸੈਂਟਰ ਮੋਲ ਦੇ ਵਿੱਚ। ਉੱਥੇ ਆਈਦਾ, ਉੱਥੇ ਭੀੜ ਜਿਹੀ ਜ਼ਿਆਦਾ ਹੁੰਦੀ ਹੈ, ਪਰ ਜਿਮ 'ਚ ਤਾਂ ਨਹੀਂ ਹੁੰਦੀ ਹੈਗੀ। ਜਿਮ 'ਚ ਦੇ ਵਿੱਚ ਤਾਂ ਉਨੇ ਬੰਦੇ ਬਾੜੇ ਹੁੰਦੇ ਆ, ਪਰ ਉਹਦੇ ਮੋਲ ਦੇ ਵਿੱਚ ਜ਼ਿਆਦਾ ਭੀੜ ਆ। ਸ਼ੋਪਿੰਗ ਹਾਲੇ ਵੀ ਕਰ ਰਹੇ ਲੋਕ ਅਤੇ ਜ਼ੋਰਾਂ ਸ਼ੋਰਾਂ 'ਤੇ ਲੋਕ ਸ਼ੋਪਿੰਗ ਕਰ ਰਹੇ ਆ ਅਤੇ ਭੀੜ ਪੂਰੀ ਆ ਮੋਲਾਂ ਦੇ ਵਿੱਚ, ਦਿਖਦੀ ਹੋਣੀ ਆ ਪਿੱਛੇ ਇੱਧਰ। ਐਜ਼ ਕੰਪੇਅਰ ਟੂ ਇੰਡੀਆ ਤਾਂ ਇੰਨੀ ਹੈ ਨਹੀਂ, ਪਰ ਇੱਥੇ ਜ਼ਿਆਦਾ ਕਿ ਨੋਰਮਲ ਨਾਲੋਂ, ਤਾਂ ਕਰਕੇ ਇੰਨੀ ਬੱਸ ਤਾਂ ਨਹੀਂ ਹੋਈ ਅੱਜ, ਕਿਉਂਕਿ ਅੱਜ ਆਪ ਸੈਸ਼ਨ ਲਾਇਆ ਸੀਗਾ ਤਾਂ ਕਰਕੇ। ਆਪ ਦੇ ਇੱਥੋਂ ਨਾ ਇੱਦਾਂ ਹੁੰਦਾ, ਥੋੜ੍ਹੇ ਬੰਦਾ ਰਿਲੈਕਸ ਕਰ ਲੈਂਦਾ ਹੁੰਦਾ, ਪਰ ਜਦੋਂ ਹੁੰਦੀ ਹੈ ਨਾਲ ਟ੍ਰੇਨਰ ਉਦੋਂ ਬੱਸ ਆਉਂਦੀ ਆ। ਪਰ ਮੇਰੀ ਬਾਂਹ ਦੀ ਬੱਸ ਹੋ ਰਹੀ ਹੈ ਇਸ ਟਾਈਮ, ਹਾਏ ਲੋੜੇ ਤਾਂ ਹੁੰਦੇ ਆ। ਹੁਣ ਜਿਮ ਤੋਂ ਨਿਕਲਣ ਤੋਂ ਬਾਅਦ ਵਿੱਚ ਹੁਣ ਚੱਲੇ ਆ ਥ੍ਰੈਡਿੰਗ ਕਰਵਾਉਣ। ਓਕੇ, ਮਾਰਤੀ ਸੀ ਗੱਡੀ, ਚਿੰਕੀ ਮੂਹਰੇ ਆ ਗਈ ਸੀ। ਚਿੰਕੀ ਖਾਂਗੇ, ਪਰ ਹੁਣ ਕਿਹੜਾ ਸਮਝ ਲੱਗਣੀ। ਵੈਸੇ ਅੱਜ ਕੱਲ੍ਹ ਪਤਾ ਲੱਗਣ ਲੱਗ ਗਿਆ ਇੱਥੇ ਚਿੰਕਿਆਂ ਨੂੰ, ਜੇ ਆਪਾਂ ਉਹਨੂੰ ਚਿੰਕੇ ਕਹਿੰਦੇ ਆ, ਤਾਂ ਕਰਕੇ ਫਿਰ ਥੋੜ੍ਹਾ ਜਿਹਾ ਵੀ ਪੈ ਜਾਂਦਾ ਪੰਗਾ। ਪਰ ਆਪਾਂ ਗੱਡੀ 'ਚ ਬੈਠੇ ਹਾਂ, ਉਹ ਨਹੀਂ ਕਹਿਣਾ ਵੀ ਸ਼ੀਸ਼ਾ ਖੁੱਲ੍ਹਾ ਰਹਿ ਗਿਆ, ਸੌਰੀ ਉਹ ਵਾਲਾ ਕੰਮ ਨਹੀਂ ਕਰਨਾ ਹੈਗਾ। ਫਾਈਨਲੀ ਮੈਂ ਪਹੁੰਚ ਗਈ ਹਾਂ ਨਿਊਟਨ ਆਪਦੀ ਥ੍ਰੈਡਿੰਗ ਦੇ ਲਈ। ਹੁਣ ਥ੍ਰੈਡਿੰਗ ਕਰਾਉਣ ਤੋਂ ਬਾਅਦ ਵਿੱਚ ਮਿਲਦੇ ਹਾਂ, ਬਿਕਾਜ਼ ਮੈਂ ਸ਼ੋਰ ਨਹੀਂ ਹੈਗੀ ਵੀ ਸਲੂਨ ਵਾਲੇ ਅਲਾਓ ਕਰਦੇ ਆ ਜਾਂ ਫੋਨ ਯੂਜ਼ ਕਰਨਾ ਜਾਂ ਨਹੀਂ। ਮੈਂ ਸ਼ੋਰ, ਬਿਕਾਜ਼ ਨਵੀਂ ਆ, ਬਾਕੀ ਪਤਾ ਵੀ ਨਹੀਂ ਹੈਗਾ। ਅਤੇ ਮਿਲਦੇ ਹਾਂ ਥ੍ਰੈਡਿੰਗ ਕਰਾਉਣ ਤੋਂ ਬਾਅਦ ਵਿੱਚ। ਮੈਂ ਹੁਣੇ ਆਪਦੀ ਥ੍ਰੈਡਿੰਗ ਕਰਾਈ ਆ
ਤੇ ਹੋਪ ਆਮ ਲੁਕਿੰਗ ਗੁੱਡ। ਹੋਪ ਪਰ ਇਹ ਹੋਪ ਜਦੋਂ ਕੀ ਤੁਸੀਂ ਸੋਹਣੇ ਲੱਗਦੇ ਪਏ ਆ। ਹੋਪ ਇਹਦੇ ਵਿੱਚ ਕੀ ਕਹਿੰਦੀ? ਹੋਪ ਆਮ ਲੁਕਿੰਗ ਗੁੱਡ ਤੁਹਾਨੂੰ ਲੱਗੂਗੀ ਮੈਂ, ਠੀਕ ਆ। ਓਏ ਤੁਹਾਨੂੰ ਨਹੀਂ ਲੱਗਦੇ? ਦੱਸੋ ਕਮੈਂਟ ਕਰਕੇ। ਤੇ ਇਹ ਜ਼ਿਆਦਾ ਸੋਹਣੇ ਉਦੋਂ ਲੱਗਣਗੀਆਂ ਜਦੋਂ ਇਹ ਫਿਲ ਕੀਤੀਆਂ ਹੋਣਗੀਆਂ ਬੋ ਪੈਨਸਲ ਨਾਲ, ਉਦੋਂ ਜ਼ਿਆਦਾ ਸੋਹਣੇ ਲੱਗਦੇ ਨੇ। ਉਹਨੂੰ ਬਨਾਟੀ ਨਹੀਂ ਕਹਿੰਦੇ, ਆਹੀ ਹੋਣੀਆਂ ਜਸਟ ਆਲੇ ਦੁਆਲੇ ਮੋਟੀ ਹੋ ਜਾਂਦੀਆਂ ਨੇ। ਦੈਟਸ ਇਟ। ਓਕੇ ਸੋ ਬਸ ਹੁਣ ਚੱਲਿਆ ਘਰ ਨੂੰ ਤੇ ਘਰੇ ਜਾ ਕੇ ਖਾਣਾ ਪਾਣੀ ਬਣਾਉਂ। ਤੇ ਹੁਣ ਮੈਂ ਚੱਲੀ ਹਾਂ। ਇੱਕ ਮੈਨੂੰ ਆ ਵਰਡ ਆਪਾਂ ਸਿੰਪਲ ਨਾਰਮਲ ਇਹ ਮੈਂ ਹੁਣ ਮੈਂ ਚੱਲੀ ਹਾਂ। ਵੈਸੇ ਹੁਣ ਮੈਂ ਨਹੀਂ ਹੂੰ, ਅਸੀਂ ਦੋਨੇ ਹੀ ਚੱਲੇ ਹਾਂ ਗਾਚਾ ਮੀਟ ਸ਼ਾਪ ਚਿਕਨ ਲੈ। BC ਚ ਫੇਮਸ ਹੈ ਗਾਚਾ ਮੀਟ ਸ਼ਾਪ। ਮੇਬੀ ਬ੍ਰੈਂਪਟਨ ਚ ਹੈਗਾ ਆ ਵੜੈਚ ਮੀਟ ਸ਼ਾਪ। ਓ ਯਾ ਉਹ ਤਾਂ ਹੈਗਾ ਹੀ ਆ, ਉਹ ਬਹੁਤ ਫੇਮਸ ਹੈ। ਬਹੁਤ ਫੇਮਸ ਆ। ਬਾਕੀਆਂ ਥਾਵਾਂ ਦਾ ਪਤਾ ਨਹੀਂ। ਹੁਣ ਅਸੀਂ ਖੜੇ ਆ ਬਾਹਰ ਗਾਚਾ ਮੀਟ ਸ਼ਾਪ ਤੇ। ਇੱਥੇ ਲੈਣਾ ਚਿਕਨ ਬਿਕਾਜ਼ ਅੱਜ ਬਣੂਗਾ ਚਿਕਨ। ਬੜਾ ਸਵਾਦ ਬਣਦਾ ਚਿਕਨ। ਡਾਈਟ ਵਾਲੀ ਜਿਹੜੀ ਮੇਰੀ ਸੀ ਡਾਈਟੀਸ਼ੀਅਨ, ਉਹ ਤਾਂ ਕਹਿੰਦੀ ਵੀ ਤੁਸੀਂ, ਮੈਂ ਤਾਂ ਕਹਿੰਦੀ ਰეკਮੈਂਡ ਕਰਦੀ ਨਹੀਂ ਹੈਗੀ ਮੀਟ ਵਗੈਰਾ ਤੁਹਾਨੂੰ, ਬਿਕਾਜ਼ ਮੈਂ ਵੈਜੀਟੇਰੀਅਨ। ਮੈਂ ਮਤਲਬ ਜਾਨਵਰ ਮਾਰਨ ਦੇ ਖਿਲਾਫ ਆਲ ਦੋ ਸਟਫ। ਤੇ ਮੈਂ ਕਿਹਾ ਠੀਕ ਆ ਵੀ ਕਹਿੰਦੀ, ਪਰ ਜੇ ਤੁਸੀਂ ਖਾਣਾ ਤੁਹਾਡੀ ਮਰਜ਼ੀ। ਆਹ ਹਿਚਕੀ ਨੇ ਮੇਰੀ ਜਾਨ ਲੈ ਲਈ ਹੈ। ਤੇ ਮੈਂ ਠੀਕ ਆ, ਮੈਂ ਵੀ ਤੂੰ ਕਹਿੰਦੀ ਉਹਨੇ, ਬਿਕਾਜ਼ ਉਹਨੇ ਜਿਹੜੀ ਡਾਈਟ ਦੱਸੀ, ਉਹਦੀ ਡਾਈਟ ਵਿੱਚ ਨਾ ਗੋਰਿਆਂ ਵਾਲਾ ਫੂਡ ਜ਼ਿਆਦਾ ਸੀ ਅਤੇ ਰੈਸਪੀਆਂ ਨਵੀਆਂ ਸੀਗੀਆਂ ਜੋ ਕਿ ਮੈਨੂੰ ਬਹੁਤ ਜ਼ਿਆਦਾ ਔਖੀਆਂ ਲੱਗੀਆਂ। ਅਤੇ ਔਖੀਆਂ ਲੱਗਣ ਕਰਕੇ ਮੈਂ ਡਿਸਾਈਡ ਕੀਤਾ ਵੀ ਜਿਹੜਾ ਨੋਰਮਲ ਫੂਡ ਹੁੰਦਾ ਮੈਂ ਉਹੀ ਨੋਰਮਲ ਹੀ ਖਾ ਲਿਆ ਕਰਨਾ। ਦੂਸਰਾ ਖਾਣਾ ਨਵੀਆਂ ਸਿੱਖਣ ਨਾਲੋਂ ਔਖਾ ਗਾ। ਬਟ ਟਰਾਈ ਕਰਦੀ ਹੁੰਦੀ ਹਾਂ ਮੈਂ ਵੀ ਡਿਫਰੈਂਟ ਹੋਵੇ, ਹੈਲਦੀ ਹੋਵੇ। ਤਾਂ ਹੀ ਚਿਕਨ ਖਾਣਾ ਨਾਲ ਚੌਲ ਆਪਣੇ। ਅਤੇ ਸਵੇਰ ਨੂੰ ਜੇ ਭੁੱਖ ਲੱਗੀ ਤਾਂ ਆਪਾਂ ਸਵੇਰੇ ਰੋਟੀ ਖਾਵਾਂਗੇ। ਭੁੱਖ ਲੱਗੀ ਮਤਲਬ ਸਵੇਰੇ ਬ੍ਰੇਕਫਾਸਟ ਹਲਕਾ ਹੁੰਦਾ ਨਾ, ਫਿਰ ਸਵੇਰੇ ਉਸ ਹਿਸਾਬ ਨਾਲ ਖਾਣਾ ਹੁੰਦਾ। ਜੇ ਜ਼ਿਆਦਾ ਹੈਵੀ ਕੀਤਾ ਤਾਂ ਚਿਕਨ ਹੀ ਰੱਖਣਾ ਆਪਾਂ ਨੇ ਅਤੇ ਇਹਦੇ ਨਾਲ ਰੋਟੀਆਂ ਛਕ ਲੈਣੀਆਂ ਨੇ। ਘਰੇ ਪਹੁੰਚ ਗਏ ਹਾਂ। So guys, thanks for watching this vlog. If you like it, please like and share it, and I hope you enjoy it. And after to khijki lag gayi, da kam bada aukha. So see you tomorrow. Bye. Have a good night.